हैलो गाइज, किवें हो सारे जणे? होप सो वैल होंगे। मैं तुहाडा अपना नवीन गिल, ते तुहानू पता ही आ आपां व्लॉग तुहानू पिछले दित्ते ने, ते तुसीं देखिया उहनू, ते उहनू तुसीं बहुत वधिया प्यार कीता। सबसक्राइब बटन जरूर दबिया करो यार एक बार, तो है ना व्लॉग जो देख लैंदे हो लाइक भी करिया करो नाल दी नाल, कमेंट सैक्शन ऑन ही हुंदा, कमेंट भी करिया करो, ठीक है। तो हाँ जी, जिहड़ी मेन गल आ, आपां अज जा रहे हां खन्ना सिटी टाइप कैफे खोलिया है अपने सैलीब्रेशन मार बाजार दे विच आ, ते आपां अज उधर जा रहे हां, ते आपां तुहानू दिखावांगे उत्थे दा फूड किवें प्रिपेयर हुंदा, फूड किवें दा है उहदा, किन्ना वधिया किवें नहीं, क्वालिटी वाइज भी है ना। एक बार विजिट आप सारे ने जरूर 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 करना, ठीक। तुहानू पता आप खाण पीन के शौकीन हाँ, जिदे करके आप उत्थे चले हाँ, तो आप उत्थे देख के आना भी हाँ वो किवें दा है किवें दा नहीं, फूड क्वालिटी किवें आ, उहनां दा प्रैपरेशन किवें आ सारा, है ना। उन्होंने आपां नूं स्पैशल दस्सिया कि भाई एक बार विजिट जरूर करियो, है ना। बाकी तुहानू उत्थे जाके जदों आपां फूड दिखावांगे ते तुसीं आप ही विजिट करोगे, ठीक है। तो बाकी नाल दी नाल सारे जणे आपां सबसक्राइब बटन जरूर दबियो। तो जिहड़ी एक मेन गल है, मेन गल यह है कि इंस्टा ते स्नैपचैट दे नाल दी नाल फॉलो भी करिया करो, है ना। तो फॉलो करोगे तो तुहानू सारे नूं दिखावांगे होर नवे व्लॉग, है ना। तो नाल दी नाल शेयर बटन जरूर दबिया करो यार, गलत गल है थोड़ी, बटन दबिया करो शेयर यार, तुहानू किन्नी बार कहा। आ जाओ हुण आपां चलदे आ खन्ने। हाँ जी गाइस, लो जी आपां रेडी आ, ते आपां चले आ अज अपना भरा चले अपने नाल छोटा आर्यन भारती। कदा आर्यन, ठीक है? वधिया वधिया। होर सुना कैम? हाँ जी, आ जाओ जी, चलते हैं फिर अज आप खन्ना। अज अपना नाल भरा चलिया छोटा आर्यन, ते आज तुहानू दिखाने। हाँ जी, होप सो वैल होंगे, है ना। जिवें तुहानू पहले ही दस्सिया सीगा अज आप चले खन्ना सिटी, ते अपने नाल अपना भरा छोटा आर्यन भारती। किवें हो सारे जणे? दसो फिर भरा नूं अपने नूं वी। होर आर्यन कुछ कहना चाहने उहनां नूं? ना ना, अपने व्लॉग दे बारे कि बाद चो? शर्ट नी प्रेस की, शर्ट पाई है, मैं भी शर्ट पा के जाना वा। चलो जी, शर्ट लैन चलिया अपनी। खड़े इस टाइम अपने सिविल अस्पताल समराला सामने रोड। हाँ फिर तू ही करन लगा प्रेस है? हले हुण करौणी आ। हाँ जी, आपां पहुंच चुके हां अपने समराला चौंक दे विच, समराले दे। ते तुहानूं पता ही आ पहले ब्लॉग च वी तुहानूं दिखाया सी छोटा जिहा समराला साडा, कोई ज़्यादा वड्डा नहीं, है ना। इत्थे बहुत तरह के लोग रहिंदे ने, ते बहुत तरह के की असाउंड ने वह भी लोग रहिंदे ने। सो सब नूं अपने काम तक मतलब रखना चाहिए वीरे, है ना। एवं किसी की लाइफ के आपां नूं इंटरफेयर नहीं करना चाहिए, जिहड़ा जिवें चलता वीरे उहनूं उद्दां चलण दो। बाला किसी नूं समझाउण की लोड़ नहीं, थोड़े बारे कोई माड़ा चंगा बोलदा बोलण दो, परमात्मा देखदा, ठीक नहीं आ रहे ना? सही जी सही, सब तो वधिया। तुसीं देखो तेरा समराला, वह है साढ़े समराले की मशहूर नाथ की हट्टी। नाथ की हट्टी पवा लिया, तो हूँ आप चलते हैं खन्ने। तो खन्ने का जो मेन रोड आ समराला टू खन्ना मछवाड़ा वाया, है ना, वह रोड हैगा बहुत ज़्यादा खराब। तो आप अज जा रहे हैं पिछों पिछों पिंडा के अद ना वह टुटिया हुआ वा। बाकी तुम सब ने यूट्यूब पर वीडियोज देखिया जरूर हो रोड के पिछे बहुत मतलब ज़्यादा धरने भी लगे ने, बट रोड कंप्लीट नहीं होया, है ना। तुहानू भी सारे नू पता ही है, है ना। तो करके आप हम इतने पिछले रोड तो जा रहे हैं मानकी वालों, मानकी तो बाद दो तीन पिंड होर ने, फिर से सलौदी, फिर सीधा खन्ना। चलो मिलते हैं खन्ने जाके। पिंड पहुँच चुके हैं बोंदल, बोंदल पिंड आते सीधा दयालपुरा, इधर भंगला मानकी वाल नू जाना रास्ता। जिहड़े तो समराले रहिंदे ने तो पिंडा च उन्होंने तो रस्ता पता हो, बट ये मैं जिहड़े कई ना ज़्यादा ही मतलब वीडियो शो करनगे वीरे सानू पता पता वीरे तुसीं ना देखे होना, तो जिन्हां नूं बट लोड़ आ वीरे, जिहड़े बाहरले बंदे ने उन्हां लई आ, है ना, जिहड़े रस्ता नहीं उन्हां नूं पता हुंदा कई बार, है ना, तो उन्हां लई आ ये, ठीक है। तो आ रस्ता जांदा वा अपना बोंदल तो सीधा मानकी पिंड नूं, रस्ता बड़ा साफ आ। तो पिंड आउणगे भंगला आऊगा मानकी आऊगा,
ਫਿਰ ਆਪਣੇ ਸੇਸ ਲੋਜੀ ਆਉਣਗੇ ਹਨਾ ਤੇ ਵਿੱਚੋਂ ਪਿੱਛੋਂ ਆਪਾਂ ਨਿਕਲ ਜਾਵਾਂਗੇ ਜਿਹੜਾ ਮੇਨ ਰੋਡ ਆ ਉਹ ਬਹੁਤ ਹੀ ਖਰਾਬ ਆ ਹਾਲਤ ਇਹ 'ਚ ਤਾਂ ਮਾੜੇ ਮੋਟੇ ਟੋਏ ਆ ਆਪਾਂ ਪਹੁੰਚ ਚੁੱਕੇ ਹਾਂ ਮੇਨ ਰੋਡ ਜਿਹੜਾ ਆਪਣੇ ਸਮਰਾਲੇ ਤੋਂ ਖੰਨਾ ਜਾਂਦਾ ਹੈ ਨਾ ਨਾਲ ਆਪਣੇ ਰੋਹਣ ਦੇ ਵਿੱਚੋਂ ਨਿਕਲੀ ਰੋਹਣ ਮੰਡੀ ਦੇ ਕੋਲੋਂ ਆਹੀ ਰੋਡ ਸਾਫ਼ ਆ ਮਾੜਾ ਮੋਟਾ ਖੰਨੇ ਦਾ ਬਾਕੀ ਰੋਡ ਬਹੁਤ ਖਰਾਬ ਆ ਸਮਰਾਲਾ ਤੋਂ ਖੰਨਾ ਫ੍ਰੀ ਚ ਪ੍ਰਮੋਸ਼ਨ ਕਰ ਰਿਹਾ ਮੈਂ ਇਹ ਆਪਣਾ ਇੱਥੇ ਕਟਾਓ ਜੀ ਪਰਚੀ ਆਪਾਂ ਗੁਰੂ ਅਮਰਦਾਸ ਮਾਰਕੀਟ ਅਤੇ ਇਹ ਮਾਰਕੀਟ ਖੰਨੇ ਦੀ ਬਹੁਤ ਹੀ ਮਸ਼ਹੂਰ ਮਾਰਕੀਟ ਆ ਹੁਣ ਕਾਰ ਦਾ ਸਾਰਿਆਂ ਨੇ ਕਿੱਥੇ ਲਾਈ ਆਪਾਂ ਸਾਈਡ 'ਤੇ ਲਾ ਲਓ ਅੱਗੇ ਲਾ ਲਓ ਅੱਗੇ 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 ਸਿੱਧਾ ਹੀ ਸਿੱਧਾ ਹੀ ਆ ਜੀ ਰੂਪ ਕਲਾ ਜੇ ਕਿਸੇ ਨੇ ਸੂਟ ਲੈਣਾ ਹੋਇਆ ਤਾਂ ਦੱਸ ਦਿਓ ਜੀ ਡਿਸਕਾਊਂਟ 'ਤੇ ਵੀ ਮਿਲ ਜਾਂਦੇ ਨੇ ਵਧੀਆ ਵੀ ਮਿਲ ਜਾਂਦੇ ਨੇ ਹਾਂਜੀ ਆਪਾਂ ਪਹੁੰਚੇ ਸੀ ਗੁਰੂ ਅਮਰਦਾਸ ਮਾਰਕੀਟ ਜੀ ਅਤੇ ਇੱਥੇ ਤੁਹਾਨੂੰ ਬਹੁਤ ਹੀ ਤਰ੍ਹਾਂ ਦੇ ਸ਼ੋਪ ਦੇਖਣ ਨੂੰ ਮਿਲਣਗੀਆਂ ਕੋਈ ਵੀ ਕੱਪੜਾ ਕੋਈ ਵੀ ਜਵੈਲਰੀ ਕੋਈ ਸਪੋਰਟਸ ਦੀ ਕੋਈ ਵੀ ਐ ਨਹੀਂ ਇੱਥੇ ਬਹੁਤ ਜ਼ਿਆਦਾ ਭੀੜ ਲੱਗਦੀ ਹੈ ਚਾਹੇ ਜਦੋਂ ਮਰਜ਼ੀ ਵਿਜ਼ਿਟ ਕਰਿਓ ਹਾਂਜੀ ਇਹ ਆਪਣਾ ਹੈਗਾ ਵਾ ਅੰਬਾਲਾ ਦਿੱਲੀ ਹਾਈਵੇ ਲੁਧਿਆਣਾ ਤੋਂ ਦਿੱਲੀ ਹਾਈਵੇ ਆ ਆਪਾਂ ਇੱਧਰ ਹੀ ਜਾਣਾ ਆਪਣੇ ਉਹਨਾਂ ਨੇ ਸੈਲੀਬ੍ਰੇਸ਼ਨ ਬਾਜ਼ਾਰ ਦੇ ਵਿੱਚ ਜਿਹੜੇ ਤਾਂ ਖੰਨੇ ਰਹਿੰਦੇ ਨੇ ਸਮਰਾਲੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੋਊਗਾ ਨੇੜੇ ਤੇੜੇ ਪਿੰਡ ਵਾਲਿਆਂ ਨੂੰ ਜਿਹੜੇ ਦੂਰਲੇ ਪਿੰਡ ਵਾਲੇ ਨੇ ਦੂਰੋਂ ਥੋੜ੍ਹੇ ਪਿੰਡ ਵਾਲੇ ਨੇ ਜਾਂ ਹੋਰ ਜਗ੍ਹਾ ਤੋਂ ਆਉਂਦੇ ਨੇ ਕੋਈ ਲੁਧਿਆਣੇ ਤੋਂ ਵਿਜ਼ਿਟ ਕਰਦਾ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿਵੇਂ ਹਾਂਜੀ ਆਪਾਂ ਪਹੁੰਚੇ ਸੀਗੇ ਸੈਲੀਬ੍ਰੇਸ਼ਨ ਬਾਜ਼ਾਰ ਅਤੇ ਦੇਖੋ ਜੀ ਸੈਲੀਬ੍ਰੇਸ਼ਨ ਬਾਜ਼ਾਰ
ਆਏ ਤਾਂ ਇੱਥੇ ਆਪਣੇ ਕੋਈ ਹੋਰ ਕੰਮ ਸੀ ਅਤੇ ਇਹ ਬੰਦਾ ਸਾਨੂੰ ਹਰ ਕਿਤੇ ਟੱਕਰ ਜਾਂਦਾ ਵਲੋਗ ਦੀ ਹਰ ਵਲੋਗ 'ਚ ਆਉਂਦਾ ਬਾਕੀ ਦੀ ਦੇਖਣਾ ਇੱਕ ਸਨੀ ਵੀਰੇ ਨਾਲ ਦਾਤਾ ਕਿੱਦਾਂ ਭਰਾ ਹਾਂਜੀ ਸੁਣਾਓ ਫਿਰ ਗੱਲਬਾਤ ਕੀ ਸੁਣਾਈਏ ਇੱਥੇ ਤਾਂ ਹੁਣ ਖਾ ਪੀ ਲਈਏ ਨਾ ਕੁਛ ਪਹਿਲਾਂ ਹਾਂ ਭੁੱਖ ਲੱਗੀ ਹੋਈ ਆ ਇਹ ਆਪਣੇ ਬੈਕ ਵੈਂਚਰਸ ਬਾਈ ਆਸਟ੍ਰੇਲੀਅਨ ਸ਼ੈੱਫ ਅਤੇ ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਬੈਕ ਵੈਂਚਰਸ Then I can see my own silhouette I'm getting stronger Step by step The clock is ticking But there's no time for me I've been flying from town to town ਹਾਂਜੀ ਆਪਾਂ ਪਹੁੰਚੇ ਸੀਗੇ ਬੈਕ ਵੈਂਚਰਸ ਬਾਈ ਆਸਟ੍ਰੇਲੀਅਨ ਸ਼ੈੱਫ ਸੈਲੀਬ੍ਰੇਸ਼ਨ ਬਾਜ਼ਾਰ ਦੇ ਵਿੱਚ ਆਏ ਅਤੇ ਇੱਥੇ ਬਹੁਤ ਹੀ ਵਧੀਆ ਵਧੀਆ ਫੂਡ ਨੇ ਹੈ ਨਾ ਸਰੋਂ ਨੇ ਬਹੁਤ ਸੇਫਟੀ ਨੇ ਸੈਨੀਟਾਈਜ਼ ਕੀਤਾ ਹੋਇਆ ਸਾਰਾ ਕੁਝ ਹੈ ਨਾ ਬਾਕੀ ਆਪਣੇ ਸਾਡੇ ਸੰਗੀ ਸ਼ੈੱਫ ਇਹਨਾਂ ਦੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਦੱਸੋ ਸਰ ਮੇਨ ਚੀਜ਼ ਕੀ ਹੈ ਸਰ ਮੈਂ ਆਪਕੋ ਬਤਾ ਦੂੰ ਸਰ ਜੈਸੇ ਹਮਾਰੇ ਪਾਸ ਨਾ ਇੱਕ ਸੈਂਡਵਿਚ ਹੈ ਸਰ ਬੈਕ ਵੈਂਚਰ ਸਪੈਸ਼ਲ ਸੈਂਡਵਿਚ ਯੇ ਨੋ ਮਾਈ ਬ੍ਰੈਂਡ ਨੋ ਬ੍ਰਾਂਡ ਸਰ ਇਹ ਆਪਣੀ ਖੁਦ ਦੀ ਰੈਸਪੀ ਖੁਦ ਬ੍ਰਾਂਡ ਦੀ ਰੈਸਪੀ ਸਰ ਸੈਂਡਵਿਚ ਇਸ ਹੈਲਥੀ ਵੀ ਹੈ ਸਰ ਸਿਹਤ ਕੇ ਲਈ ਸਰ ਇਹ ਐਸੀ ਐਸੀ ਕੁਝ ਹਮਾਰੇ ਪਾਸ ਹੋਰ ਵੀ ਆਈਟਮਸ ਹੈ ਕਿ ਜੈਸੇ ਕਿ ਕਿਆ ਹੈ ਕਿ ਹਮ ਕਿ ਜੈਸੇ ਰੈਪਸ ਨੂੰ ਦੇਖ ਲਓ ਕਿ ਹਮ ਰੈਪ ਹੈ ਜੋ ਮਤਲਬ ਕਿ ਔਥੈਂਟਿਕ ਰੈਪ ਯੂਜ਼ ਕਰਦੇ ਹਾਂ ਓਰੀਜਨਲ ਨੋਟ ਹੈ ਮੈਦਾ ਹਾਂਜੀ ਔਰ ਜੋ ਵੀ ਕੋਈ ਹਮਾਰੀ ਚੀਜ਼ ਹੈ ਫਰੋਜ਼ਨ ਨਹੀਂ ਹੈ ਜੈਸਾ ਆਲੂ ਕੀ ਟਿੱਕੀ ਹੈ ਆਲੂ ਕੀ ਟਿੱਕੀ ਹਮ ਆਪਣੇ ਖੁਦ ਬਣਾਉਂਦੇ ਹਾਂ ਫਰੋਜ਼ਨ ਨਹੀਂ ਯੂਜ਼ ਕਰਦੇ ਕੁਝ ਵੀ ਸੌਸਿਸ ਹਮ ਆਪਣੇ ਖੁਦ ਬਣਾਉਂਦੇ ਹਾਂ ਹਮ ਫਰੋਜ਼ਨ ਨਹੀਂ ਯੂਜ਼ ਕਰਦੇ ਹਮਾਰੇ ਸਰ ਜਿਹੜਾ ਆਪਣਾ ਇੱਥੇ ਵੈਜ ਵੀ ਹੈ ਅਤੇ ਨੋਨ ਵੈਜ ਵੀ ਹੈ ਨੋਨ ਵੈਜ ਵੀ ਉਸ ਵਿੱਚ ਜੈਸੇ ਕਿਆ ਵੈਜ ਹੈ ਨੋਨ ਵੈਜ ਹੈ ਸੈਕਸ਼ਨ ਅਲੱਗ ਅਲੱਗ ਹੈ ਜੈਸੇ ਹਮਾਰੇ ਪਾਸ ਗ੍ਰਿਲਰਸ ਹੈ ਉਹ ਅਲੱਗ ਹੈ ਜੈਸੇ ਹਮਾਰੇ ਪਾਸ ਫਰਾਇਰਸ ਹੈ ਉਹ ਅਲੱਗ ਹੈ ਜੈਸੇ ਹਮਾਰੇ ਪਾਸ ਸੈਲਮੈਂਟਰ ਹੈ ਉਹ ਅਲੱਗ ਹੈ ਸ਼ੈਫਸ ਅਲੱਗ ਹੈ ਲਵਸ ਕਰ ਲਓ ਤੁਸੀਂ ਹਰ ਚੀਜ਼ ਵੇਜ ਨਿਕਲ ਹਰ ਚੀਜ਼ ਸਰ ਜੈਸੇ ਆਪਣੇ ਨੋਨ ਵੈਜ ਵੈਜ ਕੇ ਬਾਰੇ ਹਮਾਰੇ ਪਾਸ ਨੋਨ ਵੈਜ ਵੈਜ ਕਾ ਜੈਸੇ ਹੈ ਸਰ ਜੈਸੇ ਗ੍ਰਿਲਰਸ ਅਲੱਗ ਹੈ ਸੈਲਮੈਂਟਰਸ ਅਲੱਗ ਹੈ ਔਰ ਫਰਾਇਰਸ ਅਲੱਗ ਹੈ ਸ਼ੈਫਸ ਹੈ ਸਰ ਜੈਸੇ ਜੋ ਨੋਨ ਵੈਜ ਬਣਾ ਰਹਾ ਉਹ ਨੋਨ ਵੈਜ ਬਣਾ ਰਹਾ ਜੋ ਵੈਜ ਬਣਾ ਰਹਾ ਉਹ ਵੈਜ ਮਤਲਬ ਹਮ ਮਿਕਸ ਨਹੀਂ ਕਰਦੇ ਨਹੀਂ ਸਰ ਚੌਪਿੰਗ ਬੋਰਡਸ ਅਲੱਗ ਹੈ ਜੈਸੇ ਨੋਨ ਵੈਜ ਹੈ ਉਹ ਰੈਡ ਪੇ ਹੈ ਵੈਜ ਹੈ ਉਹ ਗ੍ਰੀਨ ਪੇ ਹੈ ਸਾਰਾ ਜੋ ਵੀ ਹੁੰਦਾ ਆਪਣਾ ਫੂਡ ਉਹ ਫਰੈਸ਼ ਤੇ ਰੋਜ਼ ਰੋਜ਼ ਆਪਣੇ ਹੁੰਦਾ ਤੇ ਇੱਥੇ ਆਪਣੇ ਸੈਂਡਵਿਚਿਸ ਆਮਲੇਟਸ ਹੋ ਗਏ ਹੈ ਨਾ ਤੇ ਉਹ ਤੋਂ ਬਾਅਦ ਸਰ ਆਪਣੇ ਬ੍ਰੈਵਰੇਜਿਸ ਹੋ ਗਈਆਂ ਸਮੂਥੀ ਹੋ ਗਈਆਂ ਥਿਕ ਸ਼ੇਕਸ ਹੋ ਗਏ ਵੈਫਲਸ ਹੋ ਗਏ ਪੈਨਕੇਕਸ ਖੰਨੇ ਦੇ ਨੇੜੇ ਤੇੜੇ ਤਾਂ ਬਹੁਤ ਘੱਟ ਮਿਲੇ ਹੋਣਗੇ ਬਟ ਇਹ ਜਗ੍ਹਾ 'ਤੇ ਤੁਹਾਨੂੰ ਅਵੇਲੇਬਲ ਹੋਣਗੇ ਇਹ ਨਹੀਂ ਵੀ ਮੈਨਿਊ 'ਚ ਲਿਖਿਆ ਹੋਇਆ ਤਾਂ ਨਹੀਂ ਮਿਲਣਗੇ ਜ਼ਰੂਰ ਅਵੇਲੇਬਲ ਹੋਣਗੇ ਅਤੇ ਵੈਫਲਸ ਨੇ ਉਹ ਵੀ ਜ਼ਰੂਰ ਅਵੇਲੇਬਲ ਹੋਣਗੇ ਅਤੇ ਨਾ ਜਿਹੜੀ ਮੇਨ ਚੀਜ਼ ਆ ਅਰਨ ਮਾੜਾ ਕਲੋਜ਼ ਕਰੀਏ ਮੇਨ ਚੀਜ਼ ਸਰ ਇਹਦੇ ਬਾਰੇ ਦੱਸੋ ਮੇਨ ਚੀਜ਼ ਜੈਸੇ ਮਰ ਗਿਆ ਜੈਸੇ ਤਵਾ ਸੰਡੇ ਹੈ ਸਰ ਤਵਾ ਸੰਡੇ ਰੋਲ ਸੰਡੇ ਖੰਨਾ ਮੈਂ ਇਹ ਕੰਸੈਪਟ ਨਹੀਂ ਹੈ ਖੰਨਾ ਮੈਂ ਫਸਟ ਟਾਈਮ ਆਇਆ ਸਰ ਇਹ ਕੰਸੈਪਟ ਰੋਲ ਸੰਡੇ ਜੈਸੇ ਕਿ ਲਾਈਵ ਆਈਸਕ੍ਰੀਮ ਬਣੇਗੀ ਸਰ ਆਪਣੇ ਸਾਹਮਣੇ ਜੈਸੇ ਕਿ ਲੜਕਾ ਬਣਾਏਗਾ ਗਲਬਸ ਡਾਲੋਗੇ ਸਰ ਉਸਨੇ ਮਾਸਕ ਲਗਾਇਆ ਹੋਗਾ ਕੈਪ ਡਾਲੀ ਹੋਗੀ ਹਾਈਜੀਨ ਪ੍ਰੋਪਰ ਹਾਈਜੀਨਿਕ ਦਾ ਧਿਆਨ ਰੱਖ ਕੇ ਲਾਈਵ ਆਈਸਕ੍ਰੀਮ ਲੜਕਾ ਆਪਣੇ ਸਾਹਮਣੇ ਬਣਾਏਗਾ ਕਿ ਇਹ ਲਾਈਵ ਆਈਸਕ੍ਰੀਮ ਹੈ ਸਰ ਅਤੇ ਨਾਈਟ੍ਰੋਜਨ ਸੰਡੇ ਇਹਨਾਂ ਕੋਲ ਹੈਗੀ ਆ ਜੈਸੇ ਸਰ ਹਮਾਰੇ ਪਾਸ ਸ਼ੇਕਸ ਹੈ ਜੈਸੇ ਸ਼ੇਕਸ ਮੈਂ ਆਪਣੇ ਸਭ ਦੇਗਾ ਜੈਸੇ ਆਪਣੇ ਕੋਲਡ ਕੋਫੀ ਪੀਓਗੀ ਸਰ ਨੋਰਮਲ ਹਮਾਰੇ ਪਾਸ ਇੱਕ ਪੋਪਕੋਰਨ ਕੋਲਡ ਕੋਫੀ ਹੈ ਸਰ ਓਕੇ ਇਹ ਡਿਫਰੈਂਟ ਹੈ ਸਰ ਹਮਾਰੇ ਪਾਸ ਔਰ ਪੋਪਕੋਰਨ ਕੋਲਡ ਕੋਫੀ ਹਮਾਰੇ ਪਾਸ ਜੋ ਵੀ ਸ਼ੇਕਸ ਹੈ ਸਰ ਠੀਕ ਹੈ ਮਤਲਬ ਕਿ ਆਪ ਜੈਸੇ ਹਮ ਬੋਟਲਸ ਯੂਜ਼ ਕਰਦੇ ਹਾਂ ਜੈਸੇ ਹਮਾਰੀ ਜਾ ਰਹੇ ਹੈ ਫਰੈਂਚ ਫਰਾਈ ਕੇ ਜਾ ਰਹੇ ਹੈ ਉਸਕੀ ਸ਼ੇਕਸ ਕੀ ਬੋਟਲਸ ਹੈ ਸਮੂਦੀਸ ਕੇ ਜਾ ਰਹੇ ਹੈ ਓਕੇ ਟੇਕ ਵੇ ਵੀ ਕਰ ਸਕਦੇ ਹੋ ਟੇਕ ਵੇ ਵੀ ਹੈ ਅਤੇ ਆਪਣੇ ਡਾਈਨਿੰਗ ਵੀ ਹੈਗੀ ਇੱਥੇ ਹਨਾ ਵੀ ਹੈ ਟੇਕ ਵੇ ਵੀ ਹੈ ਜ਼ੋਮੈਟੋ ਸੇ ਵੀ ਹਮ ਟਾਈ ਅਪ ਹੈ ਸਰ ਓਕੇ ਔਰ ਵੈਸੇ ਵੀ ਕੁਝ ਪਿਛੇ ਸੇ ਫੰਕਸ਼ਨ ਕਰਨਾ ਹੋ ਬਰਥਡੇ ਪਾਰਟੀ ਹੋ ਗਿਆ ਬਰਥਡੇ ਪਾਰਟੀ ਕਿਟੀ ਪਾਰਟੀਜ਼ ਲਈ ਵੀ ਇਹ ਵੀ ਹਮ ਅਰੇਂਜ ਕਰਦੇ ਹਾਂ ਸਰ ਨੂੰ ਤੁਹਾਨੂੰ ਫੂਡ ਬਾਰੇ ਸਾਰਾ ਕੁਝ ਦੱਸਿਆ ਹੀ ਆ ਅਤੇ ਫੂਡ ਬਾਰੇ ਵੀ ਦੇਖਿਆ ਤੁਸੀਂ ਬਾਕੀ ਹੋਰ ਚੀਜ਼ਾਂ ਬਾਰੇ ਵੀ ਦੇਖਿਆ ਵਾ ਹੈ ਨਾ ਅਤੇ ਹੁਣ ਆਪਾਂ ਜੋ ਚੈੱਕ ਕਰਦੇ ਹਾਂ ਟਰਾਈ ਕਰਦੇ ਹਾਂ ਵੀ ਕਿਵੇਂ ਕਿਵੇਂ ਹੈਗਾ ਅਤੇ ਕਿਵੇਂ ਬਣਦਾ ਵਾ ਚਲੋ ਮਿਲਦੇ ਹਾਂ ਫਿਰ ਸਰ ਦੇ ਹੁਣ ਕਿਚਨ ਦੇ ਵਿੱਚ ਆਪਾਂ ਆ ਜਾਓ
रखते हैं, इंपॉर्टेंट आइटम है जैसे जुगनी हो गया, बेल पेपर्स हो गए सर, ये चीज़ हम यूज़ करते हैं सर इसके ऊपर। ओके ओके। इसके ऊपर फिर हमारा चीज़ स्लाइस आएगा सर, चीज़ स्लाइस जैसे अमूल का चीज़ स्लाइस हम यूज़ करते हैं सर। चीज़ पर सामने डबल कर दे, चीज़ ये सामने बढ़िया लगता है। नो इशू सर, सर को चीज़ डबल कर देना। अमूल का चीज़ यूज़ करते हैं सर हम, फ्रेश चीज़ है सर, क्योंकि तुम चाहे क्वानटिटी कोई गल नहीं तो घट पाई, बट ये कहें भी साडा इदा नहीं कि असं रोज़ द रोज़ जिन्ना भी ताज़ा ही बनाएंगे हमेशा जो भी होंगे इन्हों का है ना, हमारे पास कुछ भी होता है सर फ्रोजन नहीं होता सर, फ्रोजन नहीं यूज़ करते, चाहे कस्टमर को हम 5 मिनट ज़्यादा लगा दें बट हम ये कहते हैं कि हम फ्रेश करें। ओके ओके सर, ठीक है। रेडी है अपना सैंडविच पे ग्रिल, अब ग्रिल हो गया सर। ओके, हाँ जी अपना सैंडविच जो सर उन्होंने स्पैशल रजत बैक बेंचर्स से थोड़े बैक बेंचर्स पाए ऑस्ट्रेलियन शेफ तो सर ने कहा भी अज अपने वालों तुम दसते हैं वो आ चुके हैं, बाकी सर हम तुम दसो यही स्पैशलिटी की है जी तुम्हें यही तैयार किया। जैसे स्पेशल है हमारी अपनी खुद की ब्रांड की है, जो हमारी ब्रांड है अपनी खुद की रेसिपी है सर, ये हमारी इस ब्रांड की रेसिपी है सर, बैक बेंचर की रेसिपी है। और इसके अंदर जो स्टफिंग करे होते हैं सर, जैसे इंग्लिश वेजिटेबल्स है स्टफिंग हुआ है सर इसके अंदर, जुगनी हो गया, जो इसके अंदर सॉस है वो हमारी हम आपको प्रिपेयर करते हैं, इसके अंदर चीज़ है सर, कॉटेज चीज़ है, ये एक तो अपनी जैसे हम बाहर सैंडविच खाते हैं वाइट ब्रेड ब्राउन ब्रेड की सैंडविच खाते हैं तो कहते हैं कि हैवी हो गए, बट आप ये सैंडविच हो गए तो हैवी नहीं लगेगा सर। चलो देखते हैं आप ट्राई करते हैं ये बारे है ना, जिहड़ा इन्होंने सर उन्होंने स्पैशल बनाया अपने सैंडविच बहुत ही घेंट आ बैक बेंचर का स्पैशल सैंडविच, एक बार जरूर चैक करो ये भी तुम एक बार दोबारा फीड दिखा देना। चीज़ है तो बाकी जी जब चीज़ पैटी है वो भी ग्रिल की हुई है, सारे ग्रिल किया हुआ वा, बाकी आ रहे तू दस खा लो जो खाना नहीं तो मैं खा लेना बहुत घेंट लगे देखना मैं ही खा लेना भी, बाकी चैक करो अपना बैक बेंचर्स। ये अपने सरों ने एक नवी चीज़ तैयार की है, जिमें अपने चेक करो पहला इधर इन्हों सरों का अपना चार है इन्हों का, दसो सर ये बारे की इस की स्पैशलिटी है, सर सारे स्पैशल चीज़ा खिला रहे हो इतने दियाँ तो तौते ही पूछना सारा कुछ यदा की स्पैशल है तुम आप तैयार कर रही है। सर जैसे कहे कि सर आपने नॉर्मल गोल्ड कॉफी मार्केट में दी होगी, डिफरेंट कोल्ड कॉफी है जैसे कि पॉपकॉर्न कोल्ड कॉफी, पॉपकॉर्न ये पॉपकॉर्न कोल्ड कॉफी मैंने आपको ये है पॉपकॉर्न कोल्ड कॉफी देखो तो कहना जी बाकी ठीक लगे, बाकी सर तो यही स्पैशलिटी पूछ लें कि मेन चीज़ है। सर जैसे जैसे इसके अंदर आइसक्रीम यूज़ होती है, कॉफ़ी आइसक्रीम डालते हैं सर हम इसके अंदर फिर उसके बाद जैसे सर दूध मिल्क यूज़ होता है, मिल्क के बाद कॉफ़ी पाउडर डालते हैं, कॉफ़ी पाउडर डालने के बाद सर एक पॉपकॉर्न फ्लेवर आता है, पॉपकॉर्न डालते हैं इसको पॉपकॉर्न तैयार। सर ने अपने करके थोड़ा सारे रेसिपी भी दसती है जी, यही ना होगी तुम घर तैयार कर रहे हो, इतने पहले जाके जरूर विजिट करके इतने आके बस तुम जरूर सारे ने एक बार ट्राई कर दी हर चीज़, क्योंकि जोड़ा मैं सैंडविच खाधा सी वो बहुत ही ज़्यादा डिफरेंट सगा सैंडविच। आप इतने फूड खाने से बहुत घेंट लगे है ना बेवरेजिज, इतने एक मेन चीज़ इन्हों की है कि पहला तुम इन्होंने पूछो भी हाँ थोड़े की स्पैशल की है, तो थोड़ा वो दसनगे पहला अभी डिनर सैंडविच खाधा, डिनर सैंडविच ना बैक बेंच का स्पैशल ग्रिल सैंडविच है, तुम एक बार टेस्ट करोगे वो ब्रैड डैडी ब्रैड तुम आप ही क्वालिटी की है तुम दिखाया कि अपना बहुत घेंट सी है ना, तो हम बाकी तुम इधर सर पुछो जो सा सारी प्रैपरेशन एक तो फस्ट ऑफ ऑल अच्छी फ्रोजन फूड यूज करते, सैकेंड थिंग जी ब्रैड है ये हेल्दी है मतलब हर्ब्स पी और लोकली तैयार होती कितों बहर तैयार होकर आती है राइट जी, और सर जिमें थोड़ा मैं पहला दस क्या कोई फ्रोजन फूड नहीं, बर्गर की जी टिक्की है मैकडोनल्ड यूज करता है लाइक फ्रोजन, ये फ्रोजन फूड नहीं यूज करते, फ्रैश सवेरे बनाते हैं जे मान लो इन्होंने 30 टिक्कियां बनाइया फिर दोबारा 30 बना के खत्म होते, जो बच जाते नैक्सट डे नहीं यूज करते, साढ़े सैलड्स ने वो बिल्कुल फ्रैश ने, ड्रिंक्स ने वो फ्रैश ने, जो आइसक्रीम है वो लाइव है थोड़े सामने बनूगी वो बहुत वैराइटीज़ ने, हम जिम्मे सा एक स्पैशल होंगे डे रेड बुल आइसक्रीम कोक यू नो फ्रैश फ्रूट संडे तो वह है जी सा आइसक्रीम है, एक हों कोल्ड डेजर्ट एक हों आइसक्रीम मोस्टली उसे कई बंद कोल्ड डेजर्ट यूज़ करते, मैं वैजिटेबल ऑयल तो देसी घी फर्क है उम्मीद आइसक्रीम जी सा एक तरह देसी घ्यो है, दूजा जिम्मे हमारा वैजिटेबल ऑयल वो चीज़ है वो फ्लेवर दैन वह टेस्ट टैक्सचर सारा कुछ फर्क है, तो बाकी तुम्हें ट्राई किया ही है तो फ्रैशनैस हैगी मतलब कि मेन साड़ी फ्रैशनैस है क्वालिटी है जो कि असं कदम भी कॉम्प्रोमाइज़ नहीं करते, जरूर करो सर एक बार अपने अपने मूँह दस दो ड्रैस अपना एक बार। अच्छा बैक बेंचेस बाय ऑस्ट्रेलियन शेफ है ये पूजा हॉल के
ਸਟੇਅਰਸ ਉੱਤਰ ਕੇ ਐਡਜੋਇਨਿੰਗ 3 ਡੋਟ PVR ਦੇ ਰਸਤੇ 'ਚ ਪੈਂਦਾ ਜੀ LGM 23 ਇਹਦਾ ਐਡਰੈਸ ਆ ਪ੍ਰੋਪਰ ਐਡਰੈਸ ਇਹਦਾ ਇਹ ਬਾਕੀ ਆਉਣਾ ਤਾਂ ਇੱਥੇ ਸਾਰਿਆਂ ਨੇ ਇੱਕ ਵਾਰ ਵਿਜ਼ਿਟ ਕਰਨਾ ਅਤੇ ਬਾਕੀ ਪਲੀਜ਼ ਵਿਜ਼ਿਟ ਅਸ ਹਾਂ ਸਾਨੂੰ ਲਾਈਕ ਇੱਕ ਚਾਂਸ ਦਿਓ ਲਾਈਕ ਯੂ ਟੇਸਟ ਆਵਰ ਕੁਆਲਿਟੀ ਔਰ ਜਿਵੇਂ ਨਵੀਨ ਜੀ ਨੇ ਦੱਸਿਆ ਵੀ ਸਾਡੀ ਜਿਹੜੇ ਪ੍ਰਾਈਸਿਸ ਨੇ ਉਹ ਇਹ ਸ਼ਹਿਰ ਦੇ ਹਿਸਾਬ ਰੱਖੇ ਗਏ ਦੋ ਅਸੀਂ ਕੁਛ ਪ੍ਰੋਫਿਟ ਨਹੀਂ ਹੈਗਾ ਅਸੀਂ ਮਤਲਬ ਕਿ ਬਹੁਤ ਹੀ ਘੱਟ ਮਾਰਜਨ 'ਤੇ ਕਰ ਰਹੇ ਹਾਂ ਤੁਹਾਨੂੰ ਆਪ ਖਾਸ਼ਨ ਡਿਸਕਾਊਂਟਸ ਨੇ ਔਫਰਸ ਨੇ ਬਰਥਡੇ ਪਾਰਟੀਜ਼ ਲਈ ਬਰਥਡੇ ਪਾਰਟੀਜ਼ ਲਈ ਗੈਟ ਟੂਗੈਦਰਸ ਲਈ ਔਰ ਸਪੈਸ਼ਲ ਸਟੂਡੈਂਟਸ ਲਈ ਤੁਸੀਂ ਕੋਈ ਵੀ ਗੈਟ ਟੂਗੈਦਰ ਕਰਨੀ ਹੈ ਆ ਪ੍ਰੋਮਿਸ ਅਸ਼ਿਓਰ ਵਨ ਥਿੰਗ ਮੇਰੀ ਡੀਲ ਤੁਹਾਨੂੰ ਆਫਰ ਉਰੇ ਮਿਲੂਗੀ ਉਹਨੇ ਕਿਤੇ ਏਰੀਆ 'ਚ ਨਹੀਂ ਮਿਲੂਗੀ ਰਾਈਟ ਜਿਹੜੀ ਮੈਂ ਉਹੀ ਤੁਹਾਨੂੰ ਗੱਲ ਦੱਸੀ ਨਾ ਵੀ ਪ੍ਰਾਈਜ਼ ਹੈ ਆਪਾਂ ਤੁਹਾਨੂੰ ਇੱਦਾਂ ਦਿਖਾ ਰਹੇ ਹਾਂ ਵੀ ਇੱਥੇ ਇੱਕ ਵਾਰ ਇੱਕ ਕਈ ਜਗ੍ਹਾ ਕਹਿੰਦੇ ਨੇ ਸਰ ਇੰਨਾ ਇੰਨਾ ਡਿਸਕਾਊਂਟ ਦਿੰਦੇ ਉਹ ਨਹੀਂ ਤੁਸੀਂ ਇੱਕ ਤਰ੍ਹਾਂ ਟੇਸਟ ਕਰਿਓ ਤੁਸੀਂ ਕੁਆਲਿਟੀ ਦੇਖਿਓ ਬਾਕੀ ਸਰ ਤੁਹਾਨੂੰ ਦੱਸਣਗੇ ਉਹ ਅੱਗੇ ਜਿਹੜੇ ਵੀ ਪ੍ਰੋਮਿਸ ਵਨ ਥਿੰਗ ਪ੍ਰਾਈਜ਼ ਕੁਆਲਿਟੀ ਅਤੇ ਸਾਡੇ ਜਿਹੜਾ ਔਰਾ ਤੁਹਾਨੂੰ ਐਵੇਂ ਰੂਗਾ ਬੈਠਣ ਦਾ ਉਹ ਤੁਹਾਨੂੰ ਕਿਤੇ ਨਹੀਂ ਲਾਈਕ ਉਹਦੇ ਏਰੀਏ 'ਚ ਵੀ ਪ੍ਰੋਮਿਸ ਨੂੰ ਤੁਸੀਂ ਕਿਤੇ ਨਹੀਂ ਸਾਹਿਬ ਅਸੀਂ ਕਿਸੇ ਨਾਲ ਕੰਪੀਟ ਨਹੀਂ ਕਰਦੇ ਬਟ ਅਸੀਂ ਪ੍ਰੋਮਿਸ ਕਰਦੇ ਸਾਡੀ ਕੁਆਲਿਟੀ ਲਈ ਅਸੀਂ ਵੀ ਪ੍ਰਾਊਡ ਆਫ ਆਵਰ ਕੁਆਲਿਟੀ ਐਂਡ ਆਵਰ ਪ੍ਰਾਈਸਿਸ ਲਾਈਕ ਵੀ ਡੋਂਟ ਵਾਂਟ ਟੂ ਹਿੰਡਰ ਐਨੀਵਨਸ ਬਿਜ਼ਨਸ ਰਾਈਟ ਤਾਂ ਉਹਦੇ ਲਈ ਜਦ ਕੋਈ ਵੀ ਆਊਗਾ ਨਵੀਨ ਦੇ ਬਲੌਗ ਦਾ ਰੈਫਰੈਂਸ ਦਊਗਾ ਤੁਹਾਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ ਇੱਕ ਵਾਰ ਹੋ ਸਕਦਾ ਕੁਝ ਤੁਹਾਡੇ ਲਈ ਤੁਹਾਨੂੰ ਪਿਛਲੀ ਵਾਰ ਬਾਰਬੀਕਿਊ ਨੇਸ਼ਨ ਵੀ ਗਏ ਸੀ ਉੱਥੇ ਵੀ ਇਹੀ ਗੱਲ ਹੋਈ ਸੀਗੀ ਅਤੇ ਇੱਥੇ ਵੀ ਸੈਜਰ ਬੈਕ ਬੈਂਚਰਸ ਆਪਣੇ ਭਾਈ ਉਹਨਾਂ ਨੇ ਬਹੁਤ ਵਧੀਆ ਗੱਲ ਕਹੀ ਵੀ ਰੈਫਰੈਂਸ ਦੇ ਕੇ ਜੇ ਕੋਈ ਆਪਣੇ ਕੋਲ ਆਊਗਾ ਸਪੈਸ਼ਲ ਡਿਸਕਾਊਂਟ ਔਨ ਦੀ ਸਪੋਰਟ ਦਿਓ ਸਰ ਔਨ ਦੀ ਸਪੋਰਟ ਹੀ ਮਿਲੂਗਾ ਠੀਕ ਹੈ ਚਲੋ ਥੈਂਕ ਯੂ ਮੈਂ ਥੈਂਕ ਯੂ ਸਰ ਤੁਹਾਡਾ ਬਹੁਤ ਵਧੀਆ ਲੱਗਿਆ ਥੈਂਕ ਯੂ ਸਰ ਬੈਸਟ ਆਫ ਲੱਕ ਤੁਹਾਨੂੰ ਵੀ ਹਾਂਜੀ ਗਾਇਸ ਕਿਵੇਂ ਹੋ ਸਾਰੇ ਜਣੇ ਅਤੇ ਤੁਸੀਂ ਦੇਖਿਆ ਹੈ ਨਾ ਆਪਣਾ ਵਲੋਗ ਸਾਰਾ ਇਹ ਅਤੇ ਆਪਾਂ ਤੁਹਾਨੂੰ ਦਿਖਾਇਆ ਕਿਹੜੇ ਕਿਹੜੇ ਰਸਤੇ ਸਮਰਾਲੇ ਤੋਂ ਆਪਾਂ ਖੰਨੇ ਆਏ ਅਤੇ ਖੰਨੇ ਆਪਾਂ ਪਹਿਲਾਂ ਆ ਕੇ ਸਿੱਧਾ ਹੀ ਆਪਾਂ ਤੁਹਾਨੂੰ ਦਿਖਾਇਆ ਆਪਾਂ ਜਿਹੜੀ ਸਪੋਰਟਸ ਵਾਲੀ ਆਪਣੀ ਸ਼ੋਪ 'ਤੇ ਗਏ ਉੱਥੇ ਆਪਾਂ ਤੁਹਾਨੂੰ ਨਾ ਆਪਣੇ ਰੈਂਟ ਦਿਖਾਇਆ ਹੋਰ ਜੋ ਤੁਸੀਂ ਉੱਥੋਂ ਇਕਵਿਪਮੈਂਟਸ ਲੈਣੇ ਆ ਤਾਂ ਤੁਸੀਂ ਜ਼ਰੂਰ ਲੈ ਸਕਦੇ ਹੋ ਫਿਰ ਆਪਾਂ ਆਪਣੇ ਸਪੈਸ਼ਲ ਜਿਹੜੇ ਓਨਰ ਨੇ ਬੈਕ ਬੈਂਚਰਸ ਬਾਈ ਆਸਟ੍ਰੇਲੀਅਨ ਸ਼ੈੱਫ ਦੇ ਆਪਾਂ ਉਹਨਾਂ ਦੇ ਉੱਥੇ ਵਿਜ਼ਿਟ ਕੀਤਾ ਸੀਰੀਅਸਲੀ ਬਰੋ ਬਹੁਤ ਘੈਂਟ ਚੀਜ਼ਾਂ ਬਣਾਉਂਦੇ ਨੇ ਉਹ ਅਤੇ ਪ੍ਰਾਈਜ਼ ਦੇ ਨਾਲ ਤੁਸੀਂ ਕੁਆਲਿਟੀ ਕੰਪੇਅਰ ਕਰੋਗੇ ਨਹੀਂ ਵੀਰੇ ਤੁਸੀਂ ਮੈਂ ਕਹਿੰਦਾ ਇੱਕ ਵਾਰੀ ਕੁਆਲਿਟੀ ਕੰਪੇਅਰ ਕਰਿਓ ਉਹਨਾਂ ਦੀ ਅਤੇ ਨਾਲੇ ਪ੍ਰਾਈਜ਼ ਸੱਚੀ ਘੈਂਟ ਚੀਜ਼ਾਂ ਬਣਾਉਂਦੇ ਨੇ ਪੂਰੀਆਂ ਜਿਹੜੇ ਉਹਨਾਂ ਦੇ ਸ਼ੈੱਫ ਨੇ ਉਹ ਵੀ ਬਹੁਤ ਹੀ ਵੈਲ ਮੇਨਟੇਨਡ ਨੇ ਸੈਨੀਟਾਈਜ਼ ਪੂਰਾ ਕੀਤਾ ਹੁੰਦਾ ਉਹਨਾਂ ਦਾ ਅਤੇ ਲਾਸਟ ਇੱਕ ਗੱਲ ਕਹੂੰਗਾ ਵਿਜ਼ਿਟ ਜ਼ਰੂਰ ਕਰਿਓ ਅਤੇ ਜਿਹੜੇ ਉਹਨਾਂ ਦੇ ਇੰਸਟਾ ਦੇ ਅਤੇ ਫੇਸਬੁੱਕ ਦੇ ਉਹਨਾਂ ਦੇ ਲਿੰਕ ਨੇ ਮੈਂ ਉਹ ਤੁਹਾਡੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਅਤੇ ਨਾਲੇ ਮੈਂ ਆਪਣੇ ਜਿਹੜੇ ਅਕਾਊਂਟ ਨੇ ਦੋਵੇਂ ਸਨੈਪਚੈਟ ਇੰਸਟਾ ਅਤੇ ਫੇਸਬੁੱਕ ਚਲੋ ਮੈਂ ਆਪਣੇ ਡਿਸਕ੍ਰਿਪਸ਼ਨ 'ਚ ਪਾਊਂਗਾ ਅਤੇ ਤੁਸੀਂ ਇਹ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਸਾਰਿਆਂ ਨੂੰ ਪਿਆਰ ਦਿਓ ਉਹਨਾਂ ਪਿਛਲੀਆਂ ਵੀਡੀਓਜ਼ ਨੂੰ ਵੀ ਅਤੇ ਆਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਅਤੇ ਨਾਲ ਦੀ ਨਾਲ ਆਹ ਤੁਹਾਨੂੰ ਪਤਾ ਖੰਨਾ ਸ਼ਹਿਰ ਆਪਣਾ GT ਰੋਡ ਅਤੇ ਜੇ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਰਹੋਗੇ ਅਤੇ ਨਾਲ ਦੀ ਨਾਲ ਆਪਣੇ ਲਾਈਕ ਕਰਿਓ ਕਮੈਂਟ ਕਰਿਓ ਸ਼ੇਅਰ ਜ਼ਰੂਰ ਕਰਿਓ ਵੀਡੀਓ ਸਬਸਕ੍ਰਾਈਬ ਚੈਨਲ ਬਸ ਜ਼ਰੂਰ ਕਰ ਲਿਓ ਜਿਹਨੇ ਨਹੀਂ ਹਾਲੇ ਤੱਕ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਬਾਕੀ ਆਰਿਆਂ ਦੱਸੂਗਾ ਆਪਣਾ ਛੋਟਾ ਭਰਾ ਦੱਸ ਭਾਈ ਆਰਿਆਂ ਨੂੰ ਤੂੰ ਦੱਸ ਆਹੀ ਕਹਿਣਾ ਤੁਹਾਨੂੰ ਸਾਰਿਆਂ ਨੂੰ ਕਿ ਜ਼ਰੂਰ ਬੈਕ ਬੈਂਚਰਸ ਉੱਥੇ ਵਿਜ਼ਿਟ ਕਰੋ ਅਤੇ ਜਾ ਕੇ ਸਾਰੇ ਜਣੇ ਦੇਖੋ ਕਿੰਨਾ ਵਧੀਆ ਵਾ ਅਸੀਂ ਖਾਧਾ ਮੈਨੂੰ ਅਤੇ ਵੀਰੇ ਨੂੰ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਅਤੇ ਉਹ ਇੰਨਾ ਵਧੀਆ ਮੈਂ ਐਜਾ ਫੂਡ ਅੱਜ ਤੱਕ ਮੈਂ ਪਹਿਲਾਂ ਕਦੇ ਕਿਤੇ ਨਹੀਂ ਖਾਧਾ ਵਧੀਆ ਅਤੇ ਇੰਨੀ ਵਧੀਆ ਕੁਆਲਿਟੀ ਅਤੇ ਉੱਪਰੋਂ ਡਿਸਕਾਊਂਟ ਇੰਨਾ ਵਧੀਆ ਦਿੰਦੇ ਨੇ ਨਾ ਤੁਸੀਂ ਸਾਰੇ ਜਣੇ ਪਲੀਜ਼ ਜ਼ਰੂਰ ਵਿਜ਼ਿਟ ਕਰਿਓ ਉੱਥੇ ਬਹੁਤ ਵਧੀਆ ਬਾਕੀ ਆਪਣੇ ਚੈਨਲ ਬਾਰੇ ਵੀ ਦੱਸ ਦੇ ਇਹਨਾਂ ਨੂੰ ਉਹ ਆਪਣਾ ਚੈਨਲ ਤਾਂ ਹੈ ਹੀ ਚਲੋ ਵਧੀਆ ਨਵੀਨ ਗਿੱਲ ਵੀਰਾਈਆ ਮੇਰਾ ਬੜਾ ਭਾਈ ਆ ਅਤੇ ਚੈਨਲ ਉਹਨਾਂ ਦਾ ਬਹੁਤ ਵਧੀਆ ਤੁਸੀਂ ਸਾਰੇ ਜਣੇ ਪਲੀਜ਼ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦੱਬਿਓ ਬਸ ਹਾਂਜੀ ਜ਼ਰੂਰ ਇਹ ਵੀਡੀਓ ਤੁਹਾਨੂੰ ਦੇਖਣ ਨੂੰ ਬਹੁਤ ਮਿਲਣਗੀਆਂ ਹਲੇ ਹੋਰ ਥੈਂਕ ਯੂ ਸੋ ਮਚ ਸਾਰਿਆਂ ਦਾ ਦੇਖਣ ਲਈ ਥੈਂਕ ਯੂ ਸੋ ਮਚ ਅਤੇ ਬਾਕੀ ਹੈ ਨਾ ਸਬਸਕ੍ਰਾਈਬ ਚੈਨਲ ਜ਼ਰੂਰ ਕਰਨਾ ਸਾਰਿਆਂ ਨੇ ਥੈਂਕ ਯੂ ਸੋ ਮਚ